ਮੀਟ ਦਾ ਗਿੰਪ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦਾ ਟਿਊਟੋਰੀਅਲ ਕੱਚੀ ਤਬਦੀਲ ਬਾਰੇ ਨਹੀਂ ਹੈ ਪਰ ਅਸਲ ਵਿੱਚ ਕਰਦੇ ਵਿਖਾਉਂਦੇ ਹੋਏ ਨਵੀਂ ਕੋਡਿੰਗ ਦੇ ਬਾਰੇ ਚ ਹੈ ਅਤੇ ਪਿਛਲੇ ਟਿਊਟੋਰੀਅਲ ਦੀ ਕੁਝ ਗਲਤੀਆਂ ਦਰੁਸਤ ਕਰਨ ਬਾਰੇ ਹੈ। ਮੈਂ ਤੁਹਾਨੂੰ ਇਸ ਇਮੇਜ ਬਾਰੇ ਕੁਝ ਦੱਸਣਾ ਚਾਹੁੰਦੀ ਹਾਂ। ਰਿਕਾਰਡ ਕਰਦੇ ਹੋਏ ਮੈਂ ਕੁਝ ਹੋਰ ਬਦਲਾਅ ਕੀਤੇ ਹਨ। ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਸਮੁੰਦਰ ਕੁਝ ਡਲ ਹੈ ਤੇ ਇਹ ਸਿਰਫ ਗ੍ਰੇ ਹੈ ਤੇ ਬਹੁਤਾ ਪਰਿਭਾਸ਼ਿਤ ਨਹੀਂ ਹੈ ਤੇ ਜਦੋਂ ਮੈਂ ਇੱਥੇ ਸਮੁੰਦਰ ਦੀ ਲੇਅਰ ਅਤੇ ਦੂਸਰੀਆਂ ਲੇਅਰਸ ਹਟਾ ਦਿੰਦੀ ਹਾਂ ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਸਮੁੰਦਰ ਵਿੱਚ ਕੁਝ ਰੰਗ ਆ ਜਾਂਦਾ ਹੈ। ਤੇ ਜਦੋਂ ਮੈਂ ਲੇਅਰ ਮਾਸਕ ਨੂੰ ਦੇਖਦੀ ਹਾਂ ਤੁਸੀਂ ਵੇਖ ਸਕਦੇ ਹੋ ਕਿ ਜੋ ਏਰੀਆ ਮੈਂ ਵਿਖਾਣਾ ਚਾਹੁੰਦੀ ਹਾਂ ਉਸ ਵਾਸਤੇ ਇੱਕ ਲੇਅਰ ਮਾਸਕ ਦੀ ਵਰਤੋਂ ਕੀਤੀ ਹੈ ਜੋ ਜ਼ਿਆਦਾਤਰ ਗ੍ਰੇ ਹੈ। ਇਸ ਲਈ ਆਓ ਇਸ ਸਟੈਪ ਨੂੰ ਦੁਬਾਰਾ ਕਰੀਏ। ਮੈਂ ਸਮੁੰਦਰ ਦੀ ਲੇਅਰ ਡਿਲੀਟ ਕਰ ਦਿੱਤੀ ਹੈ ਅਤੇ ਬੈਕਗਰਾਉਂਡ ਕਲਰ ਦੀ ਇੱਕ ਕਾਪੀ ਬਣਾ ਲਈ ਹੈ। ਮੈਂ ਲੇਅਰ ਦਾ ਨਾਮ ਸੀ ਦਿੱਤਾ ਹੈ। ਇਸ ਲੇਅਰ ਨੂੰ ਅਸਮਾਨ ਦੇ ਹੇਠਾਂ ਅਤੇ ਜ਼ਮੀਨ ਦੇ ਉੱਪਰ ਰੱਖਿਆ ਹੈ। ਜੋ ਲੇਅਰ ਮੇਰੇ ਕੋਲ ਸੀ ਮੈਂ ਉਸ ਉੱਤੇ ਕੰਮ ਕਰ ਸਕਦੀ ਸੀ ਪਰ ਮੈਨੂੰ ਚੰਗਾ ਨਤੀਜਾ ਨਹੀਂ ਮਿਲਣਾ ਸੀ ਕਿਉਂਕਿ ਸਮੁੰਦਰ ਨੂੰ ਥੋੜਾ ਹੋਰ ਡਾਰਕ ਲੈਣ ਲਈ ਮੈਂ ਕਰਵ ਟੂਲ ਦੀ ਵਰਤੋਂ ਕੀਤੀ ਹੈ। ਅਤੇ ਉਸ ਨਾਲ ਮੈਂ ਕਾਫੀ ਕਲਰ ਇਨਫੋਰਮੇਸ਼ਨ ਖਤਮ ਕਰ ਲਈ ਹੈ ਜੋ ਉਸ ਲੇਅਰ ਵਿੱਚ ਸੀ ਅਤੇ ਇਸ ਤਰੀਕੇ ਨਾਲ ਮੈਨੂੰ ਹੋਰ ਚੰਗੇ ਨਤੀਜੇ ਮਿਲਣਗੇ। ਹੁਣ ਮੈਂ ਸੀ ਲੇਅਰ ਦੇ ਫੇਰ ਇੱਕ ਲੇਅਰ ਮਾਸਕ ਐਡ ਕਰਦੀ ਹਾਂ। ਮੈਂ ਲੇਅਰ ਦੀ ਗ੍ਰੇ ਸਕੇਲ ਕਾਪੀ ਦੀ ਵਰਤੋਂ ਕਰਦੀ ਹਾਂ ਤੇ ਇਸ ਨੂੰ ਐਡ ਕਰਦੀ ਹਾਂ। ਮੈਂ ਸ਼ੋ ਲੇਅਰ ਮਾਸਕ ਤੇ ਕਲਿਕ ਕਰਦੀ ਹਾਂ ਤੇ ਲੇਅਰ ਮਾਸਕ ਐਡਿਟ ਕਰਦੀ ਹਾਂ। ਮੈਂ ਕਰਵ ਟੂਲ ਦੀ ਵਰਤੋਂ ਕਰਾਂਗੀ ਤੇ ਇਸ ਨੂੰ ਨੀਵੇਂ ਖਿੱਚ ਕੇ ਉਹੀ ਤਰੀਕਾ ਦੁਹਰਾਵਾਂਗੀ ਪਰ ਇਸ ਵਾਰੀ ਇਸ ਉੱਪਰ ਵਾਲੇ ਕਰਵ ਨੂੰ ਉੱਪਰ ਪੁੱਲ ਕਰਾਂਗੀ। ਹੁਣ ਮੇਰੇ ਕੋਲ ਇੱਕ ਲੇਅਰ ਮਾਸਕ ਜੋ ਸਮੁੰਦਰ ਅਤੇ ਅਸਮਾਨ ਦੇ ਏਰੀਏ ਲਈ ਤਕਰੀਬਨ ਵਾਈਟ ਹੈ ਤੇ ਜ਼ਮੀਨ ਦੇ ਏਰੀਏ ਲਈ ਤਕਰੀਬਨ ਬਲੈਕ ਹੈ। ਕੁਝ ਗਾਇਬ ਹੋਏ ਢਾਂਚੇ ਨੂੰ ਠੀਕ ਕਰਨ ਲਈ ਮੈਂ ਇੱਥੇ ਬ੍ਰਸ਼ ਟੂਲ ਸਲੈਕਟ ਕਰਦੀ ਹਾਂ ਤੇ ਇੱਕ ਵੱਡਾ ਬ੍ਰਸ਼ ਚੁਣਦੀ ਹਾਂ ਅਤੇ ਜ਼ਮੀਨ ਦੇ ਏਰੀਏ ਨੂੰ ਬਲੈਕ ਪੇਂਟ ਕਰਨਾ ਸ਼ੁਰੂ ਕਰਦੀ ਹਾਂ। ਮੈਂ ਸਮੁੰਦਰ ਦੀ ਲੇਅਰ ਨੂੰ ਬਲੈਕ ਪੇਂਟ ਕਰਨਾ ਨਹੀਂ ਚਾਹੁੰਦੀ। ਮੈਂ ਫੋਰਗਰਾਉਂਡ ਅਤੇ ਬੈਕਗਰਾਉਂਡ ਕਲਰ ਨੂੰ ਆਪਸ ਵਿੱਚ ਬਦਲ ਦਿੰਦੀ ਹਾਂ ਤੇ ਸਮੁੰਦਰ ਦੇ ਏਰੀਏ ਤੇ ਜਾ ਕੇ ਇਸ ਨੂੰ ਵਾਈਟ ਪੇਂਟ ਕਰਨਾ ਸ਼ੁਰੂ ਕਰਦੀ ਹਾਂ ਤੇ ਮੇਰੇ ਖਿਆਲ ਚ ਮੈਨੂੰ ਇਹ ਥੋੜਾ ਹਲਕਾ ਕਰਨਾ ਚਾਹੀਦਾ ਹੈ। ਮੇਰੇ ਖਿਆਲ ਚ ਇਹ ਏਰੀਆ ਇੱਥੇ ਕਾਫੀ ਠੀਕ ਹੈ ਪਰ ਅਸੀਂ ਇਸ ਨੂੰ ਬਾਅਦ ਵਿੱਚ ਠੀਕ ਕਰ ਸਕਦੇ ਹਾਂ। ਇਸ ਲਈ ਆਓ ਇੱਕ ਸੌਫਟ ਨਰਮ ਜਿਹਾ ਬ੍ਰਸ਼ ਚੁਣੀਏ। ਦੇਖੀਏ ਇਹ ਕਿਨਾਰਾ ਸਾਨੂੰ ਫਾਈਨ ਮਿਲਦਾ ਹੈ। ਜਦੋਂ ਮੈਂ ਇਸ ਲੇਅਰ ਮਾਸਕ ਨੂੰ ਨਕਾਰਾ ਕਰ ਦਿੰਦੀ ਹਾਂ ਸਮੁੰਦਰ ਅਤੇ ਜ਼ਮੀਨ ਦੇ ਵਿਚਕਾਰ ਬਾਰਡਰ ਉੱਤੇ ਇੱਕ ਫੈਲਿਆ ਹੋਇਆ ਸੀਨ ਵੇਖ ਸਕਦੇ ਹਾਂ। ਆਓ ਇਮੇਜ ਨੂੰ ਜ਼ੂਮ ਕਰੀਏ ਤੇ ਤੁਸੀਂ ਉੱਥੇ ਇੱਕ ਹੈਲੋ ਵੇਖ ਸਕਦੇ ਹੋ ਜਿੱਥੇ ਲੇਅਰ ਅਤੇ ਲੇਅਰ ਮਾਸਕ ਦੋਵੇਂ ਇਕੱਠੇ ਕੰਮ ਨਹੀਂ ਕਰਦੀਆਂ ਤੇ ਇਸ ਉੱਤੇ ਮੈਂ ਬਾਅਦ ਵਿੱਚ ਕੰਮ ਕਰਾਂਗੀ। ਹੁਣ ਮੈਂ Shift Ctrl E ਦੇ ਨਾਲ ਫੁੱਲ ਇਮੇਜ ਤੇ ਜਾਂਦੀ ਹਾਂ। ਮੈਂ ਕਰਵ ਟੂਲ ਸਲੈਕਟ ਕਰਦੀ ਹਾਂ ਤੇ ਚੈੱਕ ਕਰਦੀ ਹਾਂ ਜੋ ਮੈਂ ਲੇਅਰ ਮਾਸਕ ਸਲੈਕਟ ਕੀਤਾ ਹੋਵੇ ਤੇ ਮੈਂ ਸਕਾਈ ਲੇਅਰ ਨੂੰ ਪੂਰਾ ਇਮੇਜ ਵਿੱਚ ਸ਼ਾਮਲ ਕਰ ਲੈਂਦੀ ਹਾਂ। ਇਮੇਜ ਤੇ ਕਲਿਕ ਕਰਦੀ ਹਾਂ ਅਤੇ ਕਰਵਸ ਨਾਲ ਖੇਡ ਕਰਦੀ ਹਾਂ।
ਹੁਣ ਤੁਸੀਂ ਵੇਖ ਸਕਦੇ ਹੋ ਕਿ ਸਮੁੰਦਰ ਅਤੇ ਜ਼ਮੀਨ ਵਿਚਕਾਰਲਾ ਹੈਲੋ ਗਾਇਬ ਹੋ ਗਿਆ ਹੈ, ਪਰ ਸਮੁੰਦਰ ਫਿਰ ਡਲ ਹੋ ਗਿਆ ਹੈ। ਪਰ ਮੈਂ ਕਰਵ ਨੂੰ ਉੱਪਰ ਪੁੱਲ ਕਰ ਸਕਦੀ ਹਾਂ ਤੇ ਮੈਨੂੰ ਇੱਕ ਸਾਫ਼ ਅਸਮਾਨ ਮਿਲਦਾ ਹੈ। ਮੇਰੇ ਖਿਆਲ 'ਚ ਮੈਨੂੰ ਇਹ ਬਹੁਤ ਜ਼ਿਆਦਾ ਨਹੀਂ ਕਰਨਾ ਚਾਹੀਦਾ। ਮੈਂ ਸਮੁੰਦਰ ਉੱਤੇ ਚਮਕਦਾ ਸੂਰਜ, ਬੱਦਲਾਂ ਦੀ ਛਾਂ, ਵੱਖ-ਵੱਖ ਲਾਈਨਾਂ ਦੀ ਸ਼ਕਲ, ਥੋੜਾ ਜਿਹਾ ਬਲੂ ਕਲਰ ਜੋ ਕਿ ਸਮੁੰਦਰ ਤੇ ਹੋਣਾ ਚਾਹੀਦਾ ਹੈ, ਵੇਖ ਸਕਦੀ ਹਾਂ। ਅਸਮਾਨ ਦੇ ਕਿਨਾਰੇ ਤੇ ਚਮਕਦੇ ਹੋਏ ਸਟਫ ਕਰਕੇ ਥੋੜੀ ਸਮੱਸਿਆ ਹੋ ਰਹੀ ਹੈ ਕਿਉਂਕਿ ਅਸਮਾਨ ਬਹੁਤ ਜ਼ਿਆਦਾ ਚਮਕਦਾ ਹੋਇਆ ਹੈ ਤੇ ਮੈਂ ਬਾਅਦ ਦੇ ਸਟੈਪਸ ਵਿੱਚ ਇਹ ਹੱਲ ਕਰ ਲਵਾਂਗੀ। ਓਕੇ, ਮੈਂ ਓਪੈਸਿਟੀ ਸਲਾਈਡਰ ਦੇ ਨਾਲ ਕਰਵ ਟੂਲ ਦੇ ਪ੍ਰਭਾਵ ਨੂੰ ਐਡਜਸਟ ਕਰ ਸਕਦੀ ਹਾਂ ਤੇ ਮੇਰੇ ਖਿਆਲ 'ਚ ਇਹ ਇੱਕ ਚੰਗੇ ਨਤੀਜੇ ਲਈ ਮੈਨੂੰ ਇਹ ਥੋੜਾ ਘੱਟ ਰੱਖਣਾ ਚਾਹੀਦਾ ਹੈ। ਜੌਨ ਆਰਨਲਡ ਬ੍ਰਾਡਕਾਸਟ ਦੀ ਇੱਕ ਟਿਪ ਅਨੁਸਾਰ ਸਾਨੂੰ ਪੂਰੀ ਸੰਭਵ ਮਾਰਗਾਂ ਤੱਕ ਜਾਣਾ ਚਾਹੀਦਾ ਹੈ ਤੇ ਫਿਰ ਸਲਾਈਡਸ ਨਾਲ ਨੀਵੇਂ, ਕਿਉਂਕਿ ਜਦੋਂ ਤੁਸੀਂ ਨੀਵੇਂ ਜਾਂਦੇ ਹੋ ਤਾਂ ਅਸਰ ਵੇਖਣਾ ਬਹੁਤ ਆਸਾਨ ਹੋ ਜਾਂਦਾ ਹੈ। ਅਤੇ ਅਸੀਂ ਠੀਕ ਮਾਰਗਾਂ ਦਾ ਫੈਸਲਾ ਆਸਾਨੀ ਨਾਲ ਲੈ ਸਕਦੇ ਹਾਂ। ਮੇਰੇ ਖਿਆਲ 'ਚ ਮੈਂ ਇਸ ਹਿੱਸੇ ਉੱਤੇ ਕਾਫੀ ਕੰਮ ਕਰ ਲਿਆ ਹੈ, ਇਸ ਲਈ ਮੈਂ ਸਲਾਈਡਰ ਨੂੰ ਨੀਵੇਂ ਸਲਾਈਡ ਕਰਦੀ ਹਾਂ। ਮੇਰੇ ਖਿਆਲ 'ਚ ਇਹ ਠੀਕ ਹੈ। ਹੋਰਾਈਜ਼ਨ ਦੇ ਉੱਤੇ ਇਹ ਬ੍ਰਾਈਟ ਸਟਫ ਕਿੱਥੋਂ ਆਇਆ? ਮੈਂ ਸਕਾਈ ਲੇਅਰ ਡੀਸਲੈਕਟ ਕਰਕੇ ਇਹ ਚੈੱਕ ਕਰਦੀ ਹਾਂ, ਪਰ ਇਹ ਇਸ ਕਰਕੇ ਨਹੀਂ ਹੈ। ਇਸ ਲਈ ਮੈਂ ਸੀ ਲੇਅਰ ਡੀਸਲੈਕਟ ਕਰਦੀ ਹਾਂ ਤੇ ਇਹ ਇਸੇ ਕਰਕੇ ਹੈ। ਮੈਨੂੰ ਇੱਥੇ ਇਹ ਹਿੱਸਾ ਹੋਰ ਡਾਰਕ ਕਰਨਾ ਪਵੇਗਾ ਅਤੇ ਇਸ ਨੂੰ ਕਰਨ ਲਈ ਮੈਂ ਗ੍ਰੇਡੀਐਂਟ ਟੂਲ ਦੀ ਵਰਤੋਂ ਕਰਦੀ ਹਾਂ। ਮੈਂ ਲੇਅਰ ਮਾਸਕ ਸਿਲੈਕਟ ਕਰਦੀ ਹਾਂ ਤੇ ਹੁਣ ਮੈਂ ਟੂਲ ਬਾਕਸ ਵਿੱਚੋਂ ਗ੍ਰੇਡੀਐਂਟ ਟੂਲ ਸਿਲੈਕਟ ਕਰਦੀ ਹਾਂ ਤੇ ਮੈਂ ਜ਼ਮੀਨੀ ਹਿੱਸੇ ਨੂੰ ਵਾਈਟ ਤੇ ਅਸਮਾਨੀ ਹਿੱਸੇ ਨੂੰ ਬਲੈਕ ਚਾਹੁੰਦੀ ਹਾਂ ਅਤੇ ਇੱਥੇ ਬਾਰਡਰ ਰੱਖਣਾ ਚਾਹੁੰਦੀ ਹਾਂ। ਗ੍ਰੇਡੀਐਂਟ ਪੂਰੇ ਵਾਈਟ ਨਾਲ ਸ਼ੁਰੂ ਹੁੰਦਾ ਹੈ ਤੇ ਬਲੈਕ ਨਾਲ ਖਤਮ ਹੁੰਦਾ ਹੈ। ਇਸ ਲਈ ਮੈਂ ਇਸ ਹਿੱਸੇ ਨੂੰ ਜ਼ੂਮ ਕਰਦੀ ਹਾਂ, ਗ੍ਰੇਡੀਐਂਟ ਟੂਲ ਸਿਲੈਕਟ ਕਰਦੀ ਹਾਂ ਤੇ ਇਹਦੇ ਆਲੇ ਦੁਆਲੇ ਸ਼ੁਰੂ ਕਰਦੀ ਹਾਂ। ਇਸ ਲਾਈਨ ਨੂੰ ਬਣਾਉਣ ਲਈ ਮੈਂ ਕੰਟਰੋਲ ਕੀ ਅਤੇ ਲੈਫਟ ਮਾਉਸ ਬਟਨ ਨੂੰ ਪ੍ਰੈਸ ਕਰ ਰਹੀ ਹਾਂ ਤੇ ਸਿੱਧੀ ਲਾਈਨ ਲੈਣ ਵਾਸਤੇ ਪੁੱਲ ਕਰ ਰਹੀ ਹਾਂ ਅਤੇ ਇੱਥੇ ਬਟਨ ਨੂੰ ਛੱਡਦੀ ਹਾਂ। ਤੁਸੀਂ ਵੇਖਦੇ ਹੋ ਕਿ ਇਹ ਕੰਮ ਕਰ ਰਿਹਾ ਹੈ। ਹੋਰਾਈਜ਼ਨ ਦੇ ਉੱਤੇ ਬ੍ਰਾਈਟਨੈਸ ਚਲੀ ਗਈ ਹੈ। ਤੁਸੀਂ ਵੇਖ ਸਕਦੇ ਹੋ ਕਿ ਜ਼ਮੀਨ ਦਾ ਲੇਅਰ ਮਾਸਕ ਵੀ ਚਲਾ ਗਿਆ ਹੈ। ਆਓ ਪੂਰੀ ਇਮੇਜ ਤੇ ਇੱਕ ਨਜ਼ਰ ਮਾਰੀਏ। ਤੁਸੀਂ ਵੇਖ ਸਕਦੇ ਹੋ ਕਿ ਸਾਡੇ ਸਾਰੇ ਸੰਪਾਦਨ ਚਲੇ ਗਏ ਹਨ। ਇਸ ਲਈ ਹੋਰਾਈਜ਼ਨ ਨਾਲ ਵਰਤਨ ਦਾ ਇਹ ਢੰਗ ਚੰਗਾ ਨਹੀਂ ਸੀ, ਇਸ ਲਈ ਇੱਥੇ ਮੈਂ ਇਸ ਸਟੈਪ ਨੂੰ ਅਨਡੂ ਕਰਦੀ ਹਾਂ। ਹੁਣ ਪਹਿਲਾਂ ਮੈਂ ਰੈਕਟੈਂਗਲ ਸਿਲੈਕਟ ਕਰਦੀ ਹਾਂ ਅਤੇ ਚੈੱਕ ਕਰਦੀ ਹਾਂ ਕਿ ਲੇਅਰ ਮਾਸਕ ਸਿਲੈਕਟ ਹੋ ਗਿਆ ਹੈ ਤੇ ਅਸਮਾਨੀ ਹਿੱਸੇ ਵਿੱਚ ਰੈਕਟੈਂਗਲ ਡਰਾ ਕਰਦੀ ਹਾਂ। ਹੁਣ ਜਦੋਂ ਰੈਕਟੈਂਗਲ ਡਰਾ ਹੋ ਜਾਵੇ ਤਾਂ ਇਸ ਦੇ ਅੰਦਰ ਸੰਪਾਦਨ ਦਾ ਕੰਮ ਕਰਦੀ ਹਾਂ ਤੇ ਬਾਕੀ ਦਾ ਲੇਅਰ ਮਾਸਕ ਤੇ ਵੀ ਅਸਰ ਨਹੀਂ ਹੋਵੇਗਾ। ਹੁਣ ਮੈਂ ਫੇਰ ਉਹੀ ਵਿਧੀ ਕਰਦੀ ਹਾਂ। ਇੱਥੇ ਬ੍ਰਾਈਟ ਹਿੱਸੇ ਨੂੰ ਜ਼ੂਮ ਕਰੋ ਤੇ ਲੇਅਰ ਮਾਸਕ ਨੂੰ ਸਿਲੈਕਟ ਕਰੋ। ਮੈਂ ਬਲੈਕ ਉੱਪਰ ਅਤੇ ਵਾਈਟ ਹੇਠਾਂ ਚਾਹੁੰਦੀ ਹਾਂ, ਇਸ ਲਈ ਮੈਂ ਇੱਥੇ ਸ਼ੁਰੂ ਕਰਕੇ ਹੋਰਾਈਜ਼ਨ ਤੱਕ ਸਿੱਧਾ ਜਾਂਦੀ ਹਾਂ ਅਤੇ ਤੁਸੀਂ ਵੇਖ ਸਕਦੇ ਹੋ ਕਿ ਸਿਰਫ ਸਮੁੰਦਰ ਵਾਈਟ ਹੈ ਤੇ ਜ਼ਮੀਨ ਤੇ ਅਸਮਾਨ ਬਲੈਕ ਹਨ।
Shift Ctrl A ਸਾਰੇ ਸਿਲੈਕਸ਼ਨਸ ਨੂੰ ਅਯੋਗ ਬਣਾ ਦਿੰਦਾ ਹੈ। Shift Ctrl E ਵਾਪਸ ਪੂਰੀ ਇਮੇਜ ਤੇ ਜਾਂਦਾ ਹੈ ਅਤੇ ਹੁਣ ਬਹੁਤ ਕਾਫੀ ਵਧੀਆ ਹੈ। ਮੈਂ ਸਕਾਈ ਲੇਅਰ ਨੂੰ ਵੀ ਉਵੇਂ ਹੀ ਐਡਿਟ ਕਰਨਾ ਚਾਹੁੰਦੀ ਹਾਂ ਜਿਵੇਂ ਮੈਂ ਲੈਂਡ ਲੇਅਰ ਨੂੰ ਕੀਤਾ ਸੀ। ਬਸ ਸਕਾਈ ਲੇਅਰ ਨੂੰ ਡਬਲ ਕਰੋ ਤੇ ਓਵਰਲੇ ਮੋਡ ਤੇ ਜਾਓ। ਇਹ ਬਹੁਤ ਜ਼ਿਆਦਾ ਹੈ, ਇਸ ਲਈ ਮੈਂ ਓਪੈਸਿਟੀ ਸਲਾਈਡਰ ਨੂੰ ਥੋੜਾ ਨੀਵੇਂ ਪੁੱਲ ਕਰਦੀ ਹਾਂ ਤੇ ਸਾਡੇ ਕੋਲ ਅਸਮਾਨ ਵਿੱਚ ਥੋੜਾ ਜ਼ਿਆਦਾ ਕੰਟਰਾਸਟ ਹੈ। ਮੇਰੇ ਖਿਆਲ ਚ ਹੁਣ ਇੱਕ ਚੀਜ਼ ਛੱਡ ਕੇ ਬਾਕੀ ਸਾਰੀ ਇਮੇਜ ਤਕਰੀਬਨ ਪੂਰੀ ਤਿਆਰ ਹੈ। ਇੱਥੇ ਹਾਊਸ ਦੀ ਇਹ ਦੀਵਾਰ ਬਹੁਤ ਡਾਰਕ ਹੈ। ਇਹ ਡੋਜਿੰਗ ਅਤੇ ਬਰਨਿੰਗ ਦਾ ਕੇਸ ਹੈ। ਡੋਜਿੰਗ ਅਤੇ ਬਰਨਿੰਗ ਡਾਰਕ ਰੂਮ ਦਿਨਾਂ ਵੇਲੇ ਦਾ ਸ਼ਬਦ ਹੈ ਜਿੱਥੇ ਤੁਸੀਂ ਆਪਣਾ ਹੱਥ ਜਾਂ ਕਾਗਜ਼ ਜਾਂ ਹੋਰ ਕੁਝ ਐਨਲਾਰਜਰ ਦੀ ਲਾਈਟ ਬੀਮ ਵਿੱਚ ਐਨਲਾਰਜਰ ਅਤੇ ਫੋਟੋਗ੍ਰਾਫਿਕ ਪੇਪਰ ਦੇ ਵਿਚਕਾਰ ਰੱਖ ਕੇ ਪਿਕਚਰ ਡੌਜ ਕਰ ਸਕਦੇ ਹੋ ਅਤੇ ਬਰਨਿੰਗ ਇਸ ਦੇ ਉਲਟਾ ਹੈ। ਉੱਥੇ ਤੁਸੀਂ ਇੱਕ ਪੇਪਰ ਲੈਂਦੇ ਹੋ, ਇੱਕ ਖਾਸ ਰੂਪ ਦਾ ਇਸ ਵਿੱਚ ਛੇਕ ਕਰਦੇ ਹੋ ਅਤੇ ਇਮੇਜ ਦੇ ਦੂਸਰੇ ਹਿੱਸਿਆਂ ਨੂੰ ਕੁਝ ਲਾਈਟ ਐਡਿਟ ਕਰਦੇ ਹੋ। ਕਿਸ ਵੇਲੇ ਕਿਹੜਾ ਸਟੈਪ ਕਰਨਾ ਹੈ, ਇਹ ਨਿਰਣੇ ਬਹੁਤ ਮੁਸ਼ਕਿਲ ਹੈ ਤੇ ਤੁਹਾਨੂੰ ਇਸ ਲਈ ਪੇਪਰ ਦੀ ਕਾਫੀ ਸ਼ੀਟਸ ਦੀ ਜ਼ਰੂਰਤ ਹੈ ਅਤੇ ਜਦੋਂ ਤੁਸੀਂ ਇਹੋ ਜਿਹੇ ਪ੍ਰੋਸੈਸ ਨੂੰ ਵੇਖਣਾ ਚਾਹੋ ਤਾਂ ਮੈਂ ਤੁਹਾਨੂੰ ਇੱਕ ਫਿਲਮ ਵੈਲ ਫੋਟੋਗ੍ਰਾਫਰ ਵੇਖਣ ਦੀ ਸਲਾਹ ਦੇਵਾਂਗੀ। ਇਹ ਜੇਮਸ ਦੇ ਬਾਰੇ ਚ ਫਿਲਮ ਹੈ। ਇਹ ਹਨੇਰੇ ਕਮਰੇ ਦੇਖੇ ਬਿਨਾਂ ਵੀ ਬਹੁਤ ਚੰਗੀ ਫਿਲਮ ਹੈ। ਮੈਂ ਵਾਕਿਆ ਹੀ ਤੁਹਾਨੂੰ ਇਸ ਫਿਲਮ ਨੂੰ ਵੇਖਣ ਦੀ ਸਲਾਹ ਦੇ ਸਕਦੀ ਹਾਂ। ਆਓ ਹੁਣ ਡੌਜਿੰਗ ਅਤੇ ਬਰਨਿੰਗ ਪ੍ਰੋਸੈਸ ਵੇਖੀਏ। ਇੱਥੇ ਟੂਲ ਬਾਕਸ ਵਿੱਚ ਸਾਡੇ ਕੋਲ ਡੌਜ ਅਤੇ ਬਰਨ ਟੂਲ ਹੈ, ਪਰ ਫਿਰ ਤੋਂ ਮੈਂ ਲੇਅਰ ਤੇ ਕੰਮ ਕਰਨਾ ਚਾਹਾਂਗੀ। ਮੈਂ ਇੱਕ ਲੇਅਰ ਹੋਰ ਜੋੜਦੀ ਹਾਂ ਤੇ ਇਸ ਵਿੱਚ ਮੈਂ ਵਾਈਟ ਭਰਨਾ ਚਾਹੁੰਦੀ ਹਾਂ। ਮੈਂ ਕਲਰ ਚੈਨਲ ਤੇ ਜਾਂਦੀ ਹਾਂ ਤੇ 50% ਗ੍ਰੇ ਲਈ ਰੱਖਦੀ ਹਾਂ ਅਤੇ 128% ਦੂਸਰੇ ਚੈਨਲ ਵਿੱਚ। ਇਹ ਗ੍ਰੇ ਕਲਰ 50% ਗ੍ਰੇ ਹੈ। ਮੈਂ ਲੇਅਰ ਮੋਡ ਤੋਂ ਓਵਰਲੇ ਮੋਡ ਤੇ ਬਦਲਦੀ ਹਾਂ ਤੇ ਤੁਸੀਂ ਵੇਖ ਸਕਦੇ ਹੋ ਕਿ ਕੁਝ ਨਹੀਂ ਹੋਇਆ ਹੈ। ਹੁਣ ਮੈਂ ਕਲਰਸ ਨੂੰ ਬਲੈਕ ਅਤੇ ਵਾਈਟ ਤੇ ਸਵਿਚ ਕਰਦੀ ਹਾਂ ਤੇ ਇੱਕ ਬ੍ਰਸ਼ ਸਿਲੈਕਟ ਕਰਦੀ ਹਾਂ। ਇਹ ਬ੍ਰਸ਼ ਸਾਈਜ਼ ਤਕਰੀਬਨ ਠੀਕ ਹੈ, ਪਰ ਮੈਂ ਓਪੈਸਿਟੀ ਟੂਲ ਨੂੰ 30% ਤੱਕ ਘਟਾਉਂਦੀ ਹਾਂ। ਹੁਣ ਮੈਂ ਇਹ ਪੱਕਾ ਕਰਦੀ ਹਾਂ ਕਿ ਮੈਂ ਇੱਕ ਨਵੀਂ ਲੇਅਰ ਸਿਲੈਕਟ ਕਰਦੀ ਹਾਂ ਤੇ ਫੋਰਗਰਾਉਂਡ ਕਲਰ ਨੂੰ ਵਾਈਟ ਵਿੱਚ ਅਤੇ ਬੈਕਗਰਾਉਂਡ ਕਲਰ ਨੂੰ ਬਲੈਕ ਵਿੱਚ ਬਦਲਦੀ ਹਾਂ ਤੇ ਮੈਂ ਦੀਵਾਰ ਨੂੰ ਪੇਂਟ ਕਰਨਾ ਸ਼ੁਰੂ ਕਰਦੀ ਹਾਂ। ਸ਼ਾਇਦ ਤੁਸੀਂ ਵੇਖ ਸਕਦੇ ਹੋ ਕਿ ਕੰਪਰੈਸ਼ਨ ਨੇ ਆਪਣਾ ਕੰਮ ਸ਼ੁਰੂ ਕਰ ਲਿਆ ਹੈ ਅਤੇ ਦੀਵਾਰ ਦੇ ਸਾਈਡ ਬ੍ਰਾਈਟ ਹੋ ਗਏ ਹਨ। ਇਸ ਪ੍ਰੋਸੈਸ ਨੂੰ ਡੌਜਿੰਗ ਆਖਦੇ ਹਨ ਕਿਉਂਕਿ ਮੈਂ ਫੋਟੋਗ੍ਰਾਫਿਕ ਪੇਪਰ ਉੱਤੇ ਲਾਈਟ ਰੱਖੀ ਹੈ, ਇਸ ਲਈ ਇਸ ਕਰਕੇ ਦੀਵਾਰ ਹੋਰ ਬ੍ਰਾਈਟ ਹੋ ਗਈ ਹੈ। ਜਦੋਂ ਅਸੀਂ ਲੇਅਰ ਤੇ ਦੇਖਦੇ ਹਾਂ ਤਾਂ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਮੇਰੇ ਕੋਲ ਵਾਈਟਰ ਏਰੀਆ ਹੈ ਤੇ ਇਮੇਜ ਦੇ ਕੁਝ ਅਜੇ ਦੂਸਰੇ ਹਿੱਸੇ ਹਨ ਜੋ ਥੋੜੇ ਹੋਰ ਲਾਈਟ ਹੋ ਸਕਦੇ ਸੀ। ਉਦਾਹਰਨ ਲਈ ਕਿਨਾਰੇ ਦੇ ਨੇੜੇ ਦੀਆਂ ਚਟਾਨਾਂ। ਸਭ ਤੋਂ ਵਧੀਆ ਤਰੀਕਾ ਇਮੇਜ ਨੂੰ ਜ਼ੂਮ ਕਰਨ ਦਾ ਹੋਵੇਗਾ ਤੇ ਮੈਂ ਹੁਣ ਵੇਖ ਸਕਦੀ ਹਾਂ ਕਿ ਮੈਂ ਦੀਵਾਰ ਹੋਰ ਬ੍ਰਾਈਟ ਬਣਾ ਲਈ ਹੈ ਅਤੇ JPEG ਕੰਪਰੈਸ਼ਨ ਕਰਕੇ ਢਾਂਚਾ ਤਕਰੀਬਨ ਗਾਇਬ ਹੋ ਗਿਆ ਹੈ।
ਪਰ ਮੈਂ ਇਸ ਦੀ ਮੁਰੰਮਤ ਕਲਰ ਅਤੇ ਸ਼ਾਰਟਕਟ ਕੀਜ਼ ਜੋ X ਕੀ ਹੈ ਤੇ ਸਵਿਚ ਕਰਕੇ ਕਰ ਸਕਦੀ ਹਾਂ ਤੇ ਇੱਥੇ ਇਸ ਨੂੰ ਥੋੜਾ ਹੋਰ ਡਾਰਕ ਬਣਾ ਸਕਦੀ ਹਾਂ। ਮੈਨੂੰ ਓਪੈਸਿਟੀ ਸਲਾਈਡਰ ਨੂੰ ਥੋੜਾ ਨੀਚੇ ਪੁੱਲ ਕਰਨਾ ਚਾਹੀਦਾ ਹੈ। ਇਹ ਹੁਣ ਠੀਕ ਹੈ। ਮੇਰੇ ਖਿਆਲ ਵਿੱਚ ਹੋਰਾਈਜ਼ਨ ਬਹੁਤ ਬ੍ਰਾਈਟ ਹੈ, ਇਸ ਲਈ ਮੈਂ ਉਸ ਹਿੱਸੇ ਨੂੰ ਪੇਂਟ ਕਰਨ ਲਈ ਬ੍ਰਸ਼ ਦੇ ਸਰਕਲ ਸਾਈਜ਼ ਨੂੰ ਐਡਜਸਟ ਕਰਦੀ ਹਾਂ ਅਤੇ ਇਮੇਜ ਦੇ ਉਸ ਹਿੱਸੇ ਨੂੰ ਹੋਰ ਡਾਰਕ ਕਰਨ ਲਈ ਬਲੈਕ ਕਲਰ ਦੀ ਵਰਤੋਂ ਕਰਦੀ ਹਾਂ। ਮੈਂ X ਕੀ ਨਾਲ ਕਲਰ ਬਦਲ ਕੇ ਇਮੇਜ ਵਿੱਚ ਕੰਮ ਕਰ ਸਕਦੀ ਹਾਂ ਤੇ ਇਸ ਨੂੰ ਹੋਰ ਡਾਰਕ ਬਣਾ ਸਕਦੀ ਹਾਂ। ਮੇਰੇ ਖਿਆਲ ਵਿੱਚ ਉਹ ਬਹੁਤ ਜ਼ਿਆਦਾ ਹੋ ਗਿਆ ਹੈ ਅਤੇ ਮੈਨੂੰ ਪੱਕਾ ਨਹੀਂ ਹੈ ਕਿ ਮੈਂ ਉੱਥੇ ਕੀ ਕਰ ਰਹੀ ਹਾਂ। ਇਸ ਸਟੈਪ ਨੂੰ ਅਨਡੂ ਕਰ ਦੋ। ਤੁਸੀਂ ਤਕਨੀਕ ਵੇਖ ਸਕਦੇ ਹੋ ਕਿ ਮੈਂ ਇੱਕ ਲੇਅਰ ਬਣਾਈ ਹੈ, ਇਸ ਨੂੰ ਮੱਧਮ ਗ੍ਰੇ ਅਤੇ ਹਰ ਚੈਨਲ ਲਈ 128% ਬਣਾਇਆ ਹੈ ਤੇ ਲੇਅਰ ਮੋਡ ਨੂੰ ਓਵਰਲੇ ਮੋਡ ਵਿੱਚ ਬਦਲਿਆ ਹੈ। ਮੱਧਮ ਗ੍ਰੇ ਅਤੇ ਓਵਰਲੇ ਮੋਡ ਕੁਝ ਨਹੀਂ ਕਰਦੇ ਤੇ ਤੁਸੀਂ ਇਮੇਜ ਵਾਈਟ ਜਾਂ ਬਲੈਕ ਵਿੱਚ ਪੇਂਟ ਕਰ ਸਕਦੇ ਹੋ। ਵਾਈਟ ਨਾਲ ਪੇਂਟ ਕਰਦੇ ਹੋਏ ਤੁਸੀਂ ਇਮੇਜ ਨੂੰ ਥੋੜਾ ਬ੍ਰਾਈਟ ਤੇ ਬਲੈਕ ਨਾਲ ਹੋਰ ਡਾਰਕ ਬਣਾ ਸਕਦੇ ਹੋ। ਮੇਰੇ ਖਿਆਲ ਚ ਹੁਣ ਇਹ ਇਮੇਜ ਐਡੀਟਿੰਗ ਸਮੇਤ ਪੂਰੀ ਤਿਆਰ ਹੋ ਗਈ ਹੈ। ਮੈਂ ਇਸ ਉੱਤੇ ਫਿਰ ਕੰਮ ਨਹੀਂ ਕਰਾਂਗੀ ਸਿਵਾਏ ਇਸਦੇ ਕਿ ਤੁਸੀਂ ਮੇਰੇ ਅੱਜ ਦੇ ਸੰਪਾਦਨ ਵਿੱਚ ਕੋਈ ਗਲਤੀ ਪਕੜੋ। ਮੈਨੂੰ ਉਮੀਦ ਹੈ ਕਿ ਮੈਂ ਇਹ ਨਹੀਂ ਕੀਤੀ। ਮੈਂ ਇਸ ਲੇਅਰ ਨੂੰ ਡੌਜ ਅਤੇ ਬਰਨ ਦਾ ਨਾਮ ਦਿੰਦੀ ਹਾਂ। ਅੱਜ ਲਈ ਇੰਨਾ ਹੀ ਹੈ। ਜੇ ਤੁਸੀਂ ਕੋਈ ਟਿੱਪਣੀ ਭੇਜਣਾ ਚਾਹੁੰਦੇ ਹੋ ਤਾਂ info@meetthegimp.org ਤੇ ਭੇਜੋ ਅਤੇ ਵਧੇਰੀ ਜਾਣਕਾਰੀ ਲਈ http://meetthegimp.org ਤੇ ਜਾਓ। ਮੈਂ ਤੁਹਾਨੂੰ ਸੁਣਨਾ ਪਸੰਦ ਕਰਾਂਗੀ। ਮੈਨੂੰ ਦੱਸੋ ਤੁਹਾਨੂੰ ਕੀ ਚੰਗਾ ਲੱਗਿਆ, ਕੀ ਮੈਂ ਹੋਰ ਚੰਗਾ ਬਣਾ ਸਕਦੀ ਸੀ ਤੇ ਤੁਸੀਂ ਭਵਿੱਖ ਵਿੱਚ ਕੀ ਵੇਖਣਾ ਚਾਹੁੰਦੇ ਹੋ। ਪ੍ਰਤਿਭਾ ਥਾਪੜ ਦੁਆਰਾ ਅਨੁਵਾਦਿਤ ਇਸ ਸਕ੍ਰਿਪਟ ਦੀ ਡਬਿੰਗ ਕਿਰਨ ਸਪੋਕਨ ਟਿਊਟੋਰੀਅਲ ਵੱਲੋਂ ਕਰ ਰਹੀ ਹੈ।